मेरी तो जिस कल का लगता सी जिवें दोबारे 29 तरीक आ गई होंगी है जिस दिन शुभदीप गया जिन्ना दुख दिखा से उन्ना कल होया भी कै कि गैर जिम्मेदारी वाला काम किया उस बंदे ने। तो असी तो हूँ यही कहने कि भी इनू ये जी पुछ पड़ताल है ये किसी होर स्टेशन पुलिस स्टेशन तो होवे सानू इत्थे दी पुलिस ते पूरा यकीन नहीं है। कारण की है क्यों नहीं यकीन है जिहड़ा रहा जी पुलिस दे उप्पर 4 महीने हो गए जी कोई आउटपुट सानू कोई वधिया नहीं मिली हैगी। तो DGP साहब ने बेचारे उन्होंने फैसले नाल असी कल भी खड़े से अज भी खड़े उन्होंने जिहड़ा फैसला लिता है तुरंत सानू उन्हां तों उम्मीदा ने होर भी उम्मीदा ने भी सानू कोई वो वधिया वो देणगे रिस्पोंस मिलेगा सानू इहदे विचों। तो पर सानू ये है भी इनू इत्थे पुछा गिछा जाए इनू कितें होर किसी स्टेशन पर ले जाके चंगी तरह पुछ गिछ हो जाए ता कि होर खुलासे भी हो सकणगे होर भी जिहड़े लुके हुए इंसान ने अगे आउणगे। जिस तरह हर बार जो परिवार वालों सवाल उठाए जाते हैं कि इन्नी हाई सिक्योरिटी दी जा रही है या होर पर वो सिक्योरिटी हुण कित्थे गई जदों आराम नाल बंद भजदा इत्थों ਪਰ ਸਿੰਘਰੂ ਦਾ ਕੱਲ੍ਹ ਬੜੀ ਸਿਕਿਉਰਿਟੀ ਨਾਲ ਅਤੇ ਬੜੀ ਠਾਠ-ਬਾਠ ਨਾਲ ਜਾ ਰਿਹਾ ਸੀ ਜਿਵੇਂ ਉਹ ਕੋਈ ਚੰਗਾ ਨੇਕ ਕੰਮ ਕਰਕੇ ਆਇਆ ਹੁੰਦਾ ਐਡਾ ਗੰਦਾ ਘਨਿਆਉਣਾ ਕੰਮ ਕਰਕੇ ਅਤੇ ਉਹ ਬੰਦਾ ਕੱਲ੍ਹ ਹੱਸਦਾ ਨਿਕਲਿਆ ਅਤੇ ਉਹਦੀ ਕੋਈ ਹੱਥਕੜੀ ਨਹੀਂ ਲੱਗੀ ਸਾਨੂੰ ਇਹ ਵੀ ਗੱਲ ਹੈ ਵੀ ਕੀ ਗੱਲ ਉਹਨੂੰ ਮੁਲਜ਼ਮਾਂ ਦੀ ਤਰ੍ਹਾਂ ਕਿਉਂ ਨਹੀਂ ਲਿਜਾਇਆ ਗਿਆ ਉਹਨੂੰ ਇੱਕ ਮਤਲਬ ਜਿਵੇਂ ਆਪਣੇ ਕੋਈ ਆਇਆ ਹੁੰਦਾ ਪ੍ਰਾਹੁਣਚਾਰੀ ਆਇਆ ਹੁੰਦਾ ਕੋਈ ਉਹਨੂੰ ਇਸ ਤਰ੍ਹਾਂ ਉਹ ਨਿਕਲ ਕੇ ਆਇਆ ਉਹ ਤਾਂ ਐਂ ਲੱਗਦਾ ਸੀਗਾ ਜਿਵੇਂ ਪੈਲਸ 'ਚੋਂ ਨਿਕਲ ਕੇ ਆਇਆ ਹੁੰਦਾ ਉਹ ਤਾਂ ਟੌਰ ਨਾਲ ਆਉਂਦਾ ਸੀ ਹੱਸਦਾ ਆਉਂਦਾ ਸੀ ਜਿਵੇਂ ਕੋਈ ਉਹਨੇ ਕੋਈ ਕੋਈ ਚੰਗੀ ਕੋਈ ਤਗਮਾ ਜਿੱਤ ਕੇ ਆਇਆ ਹੁੰਦਾ ਉਹਨੂੰ ਤਾਂ ਆਪਦੇ ਕੀਤੇ ਹੋਏ ਅਤੇ ਭੋਰਾ ਨਰਾਸ਼ਾ ਵੀ ਹੈ ਨਹੀਂ ਇਸ ਗੱਲ ਦੀ ਤਕਲੀਫ ਹੈ ਸਾਨੂੰ। ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਮਤਲਬ ਅਫੀਸ਼ੀਅਲ ਜਾਣਕਾਰੀ ਇਹ ਪੁਸ਼ਟੀ ਨਹੀਂ ਕਰਦਾ ਵੀ ਕਿੱਥੋਂ ਭੱਜਿਆ ਹੈ ਕਿਉਂ ਦੇਰੀ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ ਉਹ ਤਾਂ ਦੇਖੋ ਜਦੋਂ ਸਾਨੂੰ ਕੋਈ ਆਊਟਪੁੱਟ ਮਿਲੂ ਕਿਹਾ ਜੇ ਸਾਨੂੰ ਫਿਰ ਦੱਸ ਦਾਂਗੇ ਪਰ ਇਸ ਤੋਂ ਤੁਹਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਦਾ ਵੀ ਉਹ ਸਰਕਾਰੀ ਰਹਿਸ਼ ਤੋਂ ਭੱਜਿਆ ਸਾਨੂੰ ਤਾਂ ਐਵੇਂ ਵੀ ਨਹੀਂ ਪਤਾ ਸੀ ਪਰ ਜੋ ਕੁਛ ਇਹ 2-3 ਦਿਨਾਂ ਦਾ ਲਗਾਤਾਰ ਦਾ ਹੋ ਰਿਹਾ ਸੀ ਅਤੇ ਪ੍ਰਸ਼ਾਸਨ ਸੁੱਤਾ ਪਿਆ ਸੀ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਵੀ ਕੀ ਕਹੋਗੇ ਜਿਸ ਤਰ੍ਹਾਂ ਲਗਾਤਾਰ ਪਹਿਲਾਂ ਪਲਾਨੇ ਕੇ ਬਣੇ ਸਿੱਧੂ ਦੇ ਉੱਪਰ ਹਮਲੇ ਦੀ ਉਸ ਤੋਂ ਬਾਅਦ ਵੀ ਕੀ ਜਿਹੜੇ ਮੁਲਜ਼ਮ ਸੀ ਮੋਬਾਈਲ ਪ੍ਰੋਵਾਈਡ ਹੋਏ ਜਾਂ ਹੋਰ ਹੋਏ ਕਿਵੇਂ ਦੇਖਦੇ ਨੇ ਮੋਬਾਈਲ ਤਾਂ ਇਹਦੇ ਕੋਲ ਵੀ ਸੀਗਾ ਪਹਿਲਾਂ ਉਹਨਾਂ ਕੋਲ ਜਿਹੜੇ ਸ਼ੁਭਦੀਪ ਦੇ ਕਤਲ ਦੇ ਕੇਸ ਵਿੱਚ ਸੀਗੇ ਕਰਨ ਗੋਇੰਦਵਾਲ ਸਾਹਿਬ ਉਹਨਾਂ ਤੋਂ ਵੀ ਮੋਬਾਈਲ ਮਿਲੇ ਨੇ ਇਸ ਕਰਕੇ ਸਾਡਾ ਹੁਣ ਜਿਹੜਾ ਮਤਲਬ ਦਿਲ ਹੈ ਸਾਡਾ ਬਲੁੰਦਰ ਹੈਗਾ ਵੀ ਇਹਨਾਂ ਦੀਆਂ ਇਹਨਾਂ ਨੂੰ ਸਾਰੀਆਂ ਸਹੂਲਤਾਂ ਮਿਲੀ ਜਾਂਦੀਆਂ ਨੇ ਅਤੇ ਇਹਨਾਂ ਨੂੰ ਕੋਈ ਲੋੜ ਹੈ ਉਹ ਕਰਨ ਦੀ ਸਾਨੂੰ ਨਹੀਂ ਪਤਾ ਸਾਨੂੰ ਪਹਿਲਾਂ ਲੱਗਦਾ ਤਾਂ ਸ਼ੱਕ ਤਾਂ ਸੀਗਾ ਪਰ ਹੁਣ ਜਿਹੜਾ ਸ਼ੱਕ ਆ ਉਹ ਯਕੀਨ 'ਚ ਬਦਲ ਗਿਆ ਸਾਨੂੰ ਲੱਗਦਾ ਵੀ ਕੋਈ ਇਹਦੇ ਪਿੱਛੇ ਕੋਈ ਵੱਡਾ ਕਾਰਨ ਹੈਗਾ ਵੀ ਜੇ ਕੋਈ ਇਹ ਇਹਨਾਂ ਨੂੰ ਪ੍ਰਾਹੁਣਚਾਰੀ ਦੀ ਤਰ੍ਹਾਂ ਇੱਥੇ ਰੱਖ ਰਹੇ ਨੇ ਸਰਕਾਰ ਦੇ ਮੰਤਰੀ ਤੋਂ ਮੀਡੀਆ ਨੇ ਸਵਾਲ ਪੁੱਛਿਆ ਸੀ ਕਿ ਇਹ ਘਟਨਾ ਵਾਪਰੀ ਉਹ ਕਹਿੰਦੇ ਕੋਈ ਵੱਡੀ ਗੱਲ ਨਹੀਂ ਪਹਿਲਾਂ ਵੀ ਹੁੰਦਾ ਰਹਿੰਦੇ ਆ ਕਿ ਉਹ ਤਾਂ ਜੀ ਜਿਹਦੇ ਪੁੱਤਰ ਜਿਹਦਾ ਪੁੱਤ ਜਾਂਦਾ ਘਰੋਂ ਉਹਨੂੰ ਪਤਾ ਲੱਗਦਾ ਜਿੱਦੇ ਇਹਨਾਂ ਦਾ ਗਿਆ ਉਹਦੇ ਪੁੱਛੂੰਗੀ ਫਿਰ ਲਾਈਫ ਸਟਾਈਲ ਬਾਰੇ ਵੀ ਤੁਸੀਂ ਕੱਲ੍ਹ ਮੰਤਰੀ ਸਾਹਿਬ ਨੂੰ ਕਿਹਾ ਸੀਗਾ ਵੀ ਉਹ ਇਸ ਤਰ੍ਹਾਂ ਜਾਂਦੇ ਸੀ ਕਹਿੰਦਾ ਲਾਈਫ ਸਟਾਈਲ ਹੈ ਲਾਈਫ ਸਟਾਈਲ ਸਾਨੂੰ ਤਾਂ ਨਹੀਂ ਲੱਗਦਾ ਇਹਨਾਂ ਨੂੰ ਲੱਗਦਾ ਹੋਊ ਪਰ ਜਿੱਦੇ ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਗਿਆ ਜਾਂ ਇਹਨਾਂ ਦਾ ਕੋਈ ਬੱਚਾ ਗਿਆ ਫਿਰ ਲਾਈਫ ਸਟਾਈਲ ਕਹਿਣਗੇ ਫਿਰ ਮੈਂ ਮੰਨੂੰਗੀ ਵੀ ਹਾਂ ਜਿਹੜੇ ਬਿਆਨ ਤੇ ਉੱਦੇ ਖੜੇ ਸੀ ਮੰਤਰੀ ਸਾਹਿਬ ਅੱਜ ਵੀ ਉਸੇ ਬਿਆਨ ਤੇ ਖੜੇ ਨੇ ਜਿੱਦਾਂ ਦਾ ਦੀਪਕ ਡੀਨੂ ਭੱਜਿਆ ਜੀ ਪੁਲਿਸ ਜਾਂ ਕਿਸੇ ਸਰਕਾਰ ਲੈਵਲ ਦੇ ਕਿਸੇ ਬੰਦੇ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਹੈ ਵੀ ਕੀ ਹੋਇਆ ਅਸਲੀਅਤ ਬਾਰੇ ਕੋਈ ਜਾਣੂ ਕਰਵਾਇਆ ਕਿਸੇ ਸਾਡੇ ਨਾਲ ਕੁਛ ਨਹੀਂ ਹੋਇਆ ਉਹ ਕੁਲਵੰਤ ਜੀ ਕਹਿੰਦੇ ਨੇ ਮੰਤਰੀ ਸਾਹਿਬ ਕਹਿੰਦੇ ਵੀ ਇਹ ਤਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਉਸ ਨੂੰ ਉਹਨਾਂ ਦੇ ਇਹ ਬਚਕਾਨੇ ਜਿਹੜੇ ਉਹ ਦਿੰਦੇ ਹੈਗੇ ਬਿਆਨ ਦਿੰਦੇ ਆ ਉਹ ਸਾਨੂੰ ਉਸ ਨਾਲ ਸਾਨੂੰ ਬਹੁਤ ਨਿਰਾਸ਼ਤਾ ਹੁੰਦੀ ਹੈ। ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਉਹਨਾਂ ਨੇ ਕੋਈ ਭਰੋਸਾ ਕੀ ਕੋਈ ਗੱਲ ਹੋਈ ਆ ਕੋਈ ਭਰੋਸਾ ਦੇ ਰਹੇ ਨੇ ਵੀ ਸਾਨੂੰ ਹਜੇ ਆਸ ਹੈਗੀ DGP ਸਾਹਿਬ ਤੋਂ IG ਸਾਹਿਬ ਤੋਂ ਵੀ ਸਾਨੂੰ ਉਹ ਇਨਸਾਫ ਦਿਵਾਉਣਗੇ। ਅਤੇ ਜਾਂਚ ਨੂੰ ਲੈ ਕੇ ਕੀ ਕਹੋਗੇ 4 ਮਹੀਨੇ ਤੋਂ ਜਾਂਚ ਜਿਹੜਾ ਪ੍ਰਿਤਪਾਲ ਹੀ ਕਰ ਰਿਹਾ ਸੀਗਾ ਉਹੀ ਜਾਂਚ ਸ਼ੱਕ ਦੇ ਘੇਰੇ 'ਚ ਆ ਗਈ ਨਾ ਰਾਜੀ ਵੀ ਸਾਨੂੰ ਹੁਣ ਯਕੀਨ ਹੀ ਨਹੀਂ ਰਿਹਾ ਜੀ ਤੋਂ ਅਸੀਂ ਆਸ ਰੱਖ ਰਹੇ ਸੀਗੇ ਵੀ ਇਹ ਸਾਡੇ ਵਾਸਤੇ ਕੁਛ ਕਰਕੇ ਦੇਊਗਾ ਅਤੇ ਉਹਨੇ ਤਾਂ ਸਾਡੀ ਪਿੱਠ 'ਚ ਛੁਰਾ ਘੋਪਿਆ ਐਡਾ ਵੱਡਾ ਘਨਾਉਣੀ ਹਰਕਤ ਕਰਕੇ ਅਸੀਂ ਉਹ ਤੋਂ ਕੀ ਇਹਨਾਂ ਤੋਂ ਕੀ ਇਨਸਾਫ਼ ਦੀ ਮੰਗ ਲੈ ਕਰ ਸਕਦੇ ਹਾਂ। ਕੀ ਉਸ ਜਾਂਚ ਦੇ ਸੰਤੁਸ਼ਟੀ ਰੱਖੋਗੇ ਜਾਂ ਹੋਰ ਜਾਂਚ ਦੁਬਾਰਾ ਇਸ ਮਾਮਲੇ ਦੀ ਕਰਵਾਉਣਾ ਚਾਹੁੰਦੇ ਹੋ? ਉਹ ਤਾਂ ਇਹਨਾਂ ਨੇ ਦੱਸਿਆ ਹੀ ਹੈ ਵੀ ਅਸੀਂ ਦੁਬਾਰਾ ਟ੍ਰੀਟਮੈਂਟ ਨੂੰ ਲੈ ਕੇ ਕੀ ਕਹੋਗੇ ਜਿਹੜੀ ਸਰਕਾਰ ਜਿੱਥੇ ਗੈਂਗਸਟਰ ਜਿਹੜੇ ਆ ਵੱਡੇ ਵੱਡੇ ਅਪਰਾਧ ਕਰਦੇ ਨੇ ਦੂਸਰੇ ਪਾਸੇ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਪ੍ਰੋਵਾਈਡ ਕਰਵਾ ਰਹੀ ਹੈ ਸਰਕਾਰ ਕੀ ਕਹੋ? ਸਾਨੂੰ ਤਾਂ ਜਿਸ ਤੋਂ ਚਾਰ ਮਹੀਨੇ ਦੇ ਹੀ ਪਿੱਟੀ ਜਾਂਦੇ ਵੀ ਜੇ ਇਹਨਾਂ ਨੂੰ ਇੱਦਾਂ ਦੀ ਤੁਸੀਂ ਟ੍ਰੀਟਮੈਂਟ ਦਿੰਦੇ ਰਹੇ ਤਾਂ ਫਿਰ ਕ੍ਰਾਈਮ ਘਟਦਾ ਨਹੀਂ ਹੈਗਾ ਵਧੂਗਾ ਜੇ ਇਹਨਾਂ ਨੂੰ ਸਹੂਲਤਾਂ ਐਵੇਂ ਮਿਲਦੀਆਂ ਰਹੀਆਂ ਫਿਰ ਘਰ ਅਤੇ ਜੇਲ੍ਹ 'ਚ ਤਾਂ ਕੋਈ ਫਰਕ ਨਹੀਂ ਰਿਹਾ ਜਾਂ ਥਾਣੇ 'ਚ ਕੋਈ ਫਰਕ ਨਹੀਂ ਰਿਹਾ ਘਰ ਥਾਣੇ 'ਚ ਫਿਰ ਤਾਂ ਹੀ ਕ੍ਰਾਈਮ ਵਧਣਗੇ ਘਟਦੀ ਨਹੀਂ ਹੈਗੀ ਇਹਨਾਂ ਨੂੰ ਮੁਰਜਮਾਂ ਦੀ ਤਰ੍ਹਾਂ ਇਹਨਾਂ ਦੇ ਨਾਲ ਟ੍ਰੀਟ ਕੀਤਾ ਜਾਵੇ ਬਸ ਸਾਡੀ ਕੋਈ ਪ੍ਰਸ਼ਾਸਨ ਤੋਂ ਮੰਗ ਠੀਕ ਹੈ।